हाँ जी, मेरी गल बाबा जीवन सिंह जी बगीची वाले नाल हो रही है जी। हाँ जी वीर जी, हाँ जी, वाहिगुरु जी का खालसा, वाहिगुरु जी की फतेह जी। वाहिगुरु जी। हरप्रीत सिंह मखू बेनती कर रहे हैं बाबा जी। हाँ जी वीर जी, ठीक अच्छा हो? बाबा जी, हाँ जी, चढ़दी कला रात दी ना एक काफी दो वीडियो तुहाडियां वायरल हो रही ने। ठीक है जी। मेरे ख्याल तुसी कितने एक पिंड सांधरा पैंदा हुशियारपुर दे विच, हाँ जी, हाँ जी, उत्थे दीवान ला के आए हो। मेरे ख्याल बदन जठेरियां दी जगह सी। हाँ जी, ते उस तो बाद सत्कार कमेटियां ने तुहाडे नाल कोई विचार वटांदरा कीता ते पुलिस आई है। मैं चाहुंदा भी वो मसला पूरा है की है, की चक्कर की बनिया उत्थे? चक्कर वीर जी कोई नहीं हैगा ऐडा ओहदे विच। ओह ना बहुत लंबे समय तों, तुहानू पता भी मैं न्याणी उम्र च, मैं 12 साल दी उम्र च कीर्तन करन लग गया सी। अच्छा जी। हुण तां मैनूं 20 साल हो गया। ओह चक्कर ऐडा नहीं हैगा, बहुत समाज ना साडे विच, जिवें दुआबा एरिया हो गया, गुरु रविदास जी का समाज साडा अपना ही समाज है। ओहदे विच साडा समाज थोड़ा जिहा ना गुरु ग्रंथ साहिब तों दूर जा रिहा। चलो नहीं प्रचार होया उन्होंने लोगों के, नहीं पता भी पांचवें पातशाह ने गुरु रविदास महाराज की बाणी विच दर्ज की है, जिथे गुरु नानक साहब बैठे, गुरु ग्रंथ साहब के रविदास जी भी बैठे है, कबीर जी महाराज बराबर बैठे, नामदेव जी बराबर बैठे, सारे गुरु लोग साडे, क्योंकि इन्हों की विचारधारा एक है, ये ही एक जगह बैठे है। चलो मैं ये गल चाहना भी, चलो साडे बहुते समाज ये चीज नहीं समझते, हुण गल आ जाओ भी उत्थे जगह ते जाण दी, जां जठेरियां दी जगह ते जाण दी। ओहदा वड्डे भाई तुहानूं तां पता, तुसीं विचरदे रहिंदे हो सारे उस इलाके जी, बहुता समाज ना साडा गुरु रविदास जी दा इहो जिहा, ओह अंदरों गुरु ग्रंथ साहिब नूं मन्नदे ने, रविदास जी नूं मन्नदे ने, पर बहुती जगह ओह गुरु ग्रंथ साहिब प्रकाश नहीं करदे, मनाउंदे रविदास जी दा जी। चलो मेरा ओह प्यार करदे आ सारे, मैनू फिर बुला लेंगे, मैं फिर उत्थे जाके यही विचारधारा उन्हां नूं समझाउंदा वा कि तुसीं गुरबाणी नाल जुड़ो, रविदास महाराज जी दे दर्शन करने गुरु ग्रंथ साहिब च होणगे, ओह शब्द रूप च बैठे जी। आपां जिन्ने लोग गुरु ग्रंथ साहिब नूं मत्था टेकदे आ, नाल आपां रविदास जी नूं नाल ही टेकदे आ, विचारधारा गुरु रविदास जी। मैं चाहुंदा भी ओह हौली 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 गुरु घर नाल जुड़न जी। बाबा मैं इक छोटी जी प्रचार तों बेनती सुणो, हां जी, जो उत्थे मैं बोल के आना, जो मैं सुना के आना, ऑनलाइन नेट ते पै जांदा, उत्थे मैं उन्होंने यही दसना भी भाई गुरु रविदास जी की प्रणाली, किन्ने शहीद हो, भाई जय सिंह भी हो, पक्कियां कन्ना लाने वाले, मतलब कि भी हौली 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 उन्होंने लोगों आप गुरबाणी तो दूर ना जान दईए, उन्होंने आप गुरु ग्रंथ साहब के नाल ही जोड़ के रखी जी। हुण आ जाने आप जी के सवाल दे, हाँ जी, भी मैं उत्थे क्यों गया, ਇਹ ਤਾਂ ਮੈਂ ਆਪ ਜੀ ਨੂੰ ਦੱਸਤਾ ਵੀ ਮੈਂ ਤਾਂ ਪ੍ਰਚਾਰ ਕਰਨ ਵਾਸਤੇ ਗਿਆ, ਪ੍ਰਚਾਰ ਮੈਂ ਗੁਰਬਾਣੀ ਦਾ ਹੀ ਕਰਦਾ, ਤੇ ਮਹਾਰਾਜ ਦੀ ਅੱਗੇ ਕਿਰਪਾ, ਮੈਂ ਹੋਰ ਧਰਮਾਂ ਚ ਵੀ ਜਾਣਾ ਜੀ, ਤੁਹਾਨੂੰ ਪਤਾ ਮੈਂ ਸੰਸਕ੍ਰਿਤ ਹਿੰਦੀ ਵਿਦਿਆ ਪੜ੍ਹੀ ਹੈ, ਥੋੜਾ ਸਮਾਂ ਮੈਂ ਕਾਸ਼ੀ ਵੀ ਰਿਹਾ, ਮੈਂ ਹੁਣ ਵੀ ਚਲੇ ਜਾਣਾ ਪੜ੍ਹਨ, ਸਾਰੇ ਧਰਮ ਪਿਆਰ ਕਰਦੇ ਆ, ਮੈਂ ਸਾਰਿਆਂ ਚ ਜਾਣਾ, ਸਾਰੇ ਲੋਕ ਪ੍ਰੇਮ ਕਰਦੇ, ਪਰ ਮੈਂ ਵਿਚਾਰ ਤਾਂ ਗੁਰਬਾਣੀ ਚੋਂ ਰੱਖਦਾ, ਜਾ ਕੇ ਕਿੱਥੇ ਵੀ ਜਾਣਾ ਜੀ। ਹੁਣ ਆ ਜੀ ਆਪਾਂ ਕੱਲ ਦੀ ਗੱਲ ਸੀ, ਕੱਲ ਸਾਨੂੰ ਇਹਨਾਂ ਭਰਾਵਾਂ ਨੇ ਪਹਿਲਾਂ ਫੋਨ ਲਾਇਆ ਜੀ, ਸਤਿਕਾਰ ਕਮੇਟੀ ਵਾਲੇ ਬੋਲਦੇ ਆ, ਤੁਸੀਂ ਉੱਥੇ ਕਿਉਂ ਚੱਲੇ ਹੋ ਫਲਾਨਾ, ਮੈਂ ਕਿਹਾ ਵੀ ਮੇਰਿਆ ਵੀ ਮੈਂ ਜਦੋਂ ਤੈਨੂੰ ਜਾਣਦੇ ਨਹੀਂ ਹੈ ਤੁਹਾਨੂੰ, ਖਬਰਾਂ ਤੁਸੀਂ ਕੋਈ ਹੋਰ ਬੰਦੇ ਹੋ ਫੋਨ ਦੇ ਉੱਤੇ, ਜਾਂ ਤੁਹਾਨੂੰ ਮਿਲ ਕੇ ਗੱਲ ਕਰੀਏ, ਆਪਾਂ ਉੱਥੇ ਬਹਿ ਜਾਂਦੇ ਨਾਲੇ ਚਾਹ ਪਾਣੀ ਪੀਂਦੇ, ਉੱਥੇ ਕੋਈ ਨਹੀਂ ਆਇਆ। ਅੱਛਾ, ਅਸੀਂ ਚਲੋ ਜੀ ਉੱਥੇ ਕੀਰਤਨ ਕੀਤਾ, ਪ੍ਰਸ਼ਾਦਾ ਛਕਿਆ ਅਸੀਂ ਉਸ ਉੱਤੇ, ਹਾਂ ਫਿਰ ਸਾਨੂੰ ਪੁਲਿਸ ਮਿਲੀ, ਮੌਕੇ ਦੇ DSP ਸਾਹਿਬ ਕਹਿੰਦੇ ਵੀ ਬਾਬਾ ਜੀ ਵੀ ਤੁਸੀਂ ਕਿਹੜੇ ਰਾਹ ਜਾਣਾ, ਆਪਾਂ ਕਹਿੰਦੇ ਕੀ ਗੱਲ, ਕਹਿੰਦੇ ਵੀ ਕੁਛ ਜਥੇਬੰਦੀਆਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨਾ ਚਾਹੁੰਦੀਆਂ ਵੀ ਤੁਸੀਂ ਥਾਣੇ ਚੱਲੋ, ਆਪਾਂ ਕਹਿੰਦੇ ਵੀ ਥਾਣੇ ਅਸੀਂ ਕਾਹਦੇ ਜਾਈਏ, ਜਿਹਨੇ ਵਿਚਾਰ ਕਰਨੀ ਹੈ ਸਾਡੇ ਨਾਲ ਇੱਥੇ ਕਰ ਲਓ, ਵੀ ਰਹੀ ਗੱਲ ਵਿਚਾਰਧਾਰਾ ਦੀ, ਸਾਡੇ 'ਚ ਕਈ ਜਥੇਬੰਦੀਆਂ ਨੇ, ਸਾਡੇ ਆਪਸੀ ਵਿਚਾਰ ਬਹੁਤੀ ਜਗ੍ਹਾ ਮੇਲ ਨਹੀਂ ਖਾਂਦੇ, ਤੁਸੀਂ ਖੁਦ ਪ੍ਰਚਾਰਕੋ ਦੁਨੀਆਂ 'ਚ ਵਿਚਰਦੇ ਰਹਿੰਦੇ ਹੋ, ਦੇਖੋ ਸਾਡੇ ਟਕਸਾਲ ਦੇ ਵਿਚਾਰ ਕੁਛ ਅਲੱਗ ਨੇ, ਨਿੰਕਾ ਸਿੰਘਾਂ ਦੇ ਵਿਚਾਰ ਕੁਛ ਅਲੱਗ ਨੇ, ਸਾਡੀ ਨਾਨਕ ਸਰ ਦੇ ਵਿਚਾਰਧਾਰਾ ਥੋੜੀ ਜਿਹੀ ਵੱਖਰੀ ਹੈ, ਰਾੜਾ ਸਾਹਿਬ ਦਾ ਕੀਰਤਨ ਥੋੜਾ ਵੱਖਰਾ, ਅਸੀਂ ਵੀ ਉਹੀ ਕਰਦੇ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਆਪਣੀ ਕੋਈ ਤਕਰਾਰ ਹੈ ਇੱਕ ਦੂਜੇ ਦਾ, ਜਾਂ ਆਪਣਾ ਕੋਈ ਦੁਸ਼ਮਣ ਜੀ, ਅੱਡ ਅੱਡ ਵਿਚਾਰਧਾਰਾ ਸਾਡੀ, ਵੀ ਬਹਿ ਕੇ ਨਹੀਂ ਵਿਚਾਰ ਹੋ ਸਕਦੀ, ਉਹ ਆਪਦੇ ਹਿਸਾਬ ਨਾਲ ਚੱਲਦੇ, ਅਸੀਂ ਆਪਦੇ ਹਿਸਾਬ ਨਾਲ ਚੱਲਦੇ। ਨਹੀਂ ਮੈਂ ਇੱਥੇ ਛੋਟੀ ਜਿਹੀ ਤੁਹਾਡੀ ਗੱਲ ਰੋਕਣੀ ਚਾਹੁੰਦਾ ਵਾਂ, ਮੰਨ ਲਓ ਜਿਵੇਂ ਤੁਸੀਂ ਸ਼ੁਰੂਆਤ ਵਿੱਚ ਮੈਨੂੰ ਦੱਸਿਆ ਆ ਵੀ ਤੁਹਾਡੀ ਜੋ ਨੀਅਤ ਸੀ ਉਹ ਬੜੀ ਸੱਚੀ ਸੀ,
ਵੀ ਤੁਸੀਂ ਕਿਹਾ ਵੀ ਮੈਂ ਜਿਹੜੀ ਰਵਿਦਾਸ ਮਹਾਰਾਜ ਜੀ ਦੀ ਫਲਵਾੜੀ ਹੈ ਵੀ ਉਹਨੂੰ ਵੀ ਕਿਸੇ ਤਰੀਕੇ ਜੋੜਾਂ, ਜੇ ਰਵਿਦਾਸ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵਿੱਚ ਬੈਠੇ ਨੇ ਬਿਰਾਜਮਾਨ ਨੇ ਤੇ ਉਹਨਾਂ ਦੀ ਫਲਵਾੜੀ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ ਦੇ ਹੇਠਾਂ ਆਵੇ, ਮੰਨ ਲਓ ਹਨਾ, ਇੱਕ ਪੱਲੀ ਮੰਨ ਲਈਏ ਵੀ ਤੁਹਾਡੀ ਨੀਯਤ ਬਹੁਤ ਅੱਛੀ ਸੀ, ਤੁਸੀਂ ਚੰਗੀ ਸੋਚ ਲੈ ਕੇ ਤੁਸੀਂ ਗਏ ਹੋ, ਪਰ ਸਵਾਲ ਮਨ ਦੇ ਵਿੱਚ ਇਹ ਆ ਜਾਂਦਾ ਆ ਕਿ ਜੇ ਤੁਹਾਡੀ ਇਹ ਸੋਚ ਚੰਗੀ ਸੀ ਤੇ ਤੁਸੀਂ ਫਿਰ ਇਸ ਵਿਚਾਰਧਾਰਾ ਤੋਂ ਭੱਜਦੇ ਕਿਉਂ ਰਹੇ ਵੀ ਮੈਂ ਵਿਚਾਰ ਨਹੀਂ ਕਰਨੀ? ਤੁਹਾਨੂੰ ਸਗੋਂ ਵਿਚਾਰ ਕਰਨੀ ਚਾਹੀਦੀ ਸੀ, ਦੱਸਣਾ ਚਾਹੀਦਾ ਸੀ ਵੀ ਭਾਈ ਮੇਰੇ ਮਨ ਦੇ ਵਿੱਚ ਆਹ ਚੱਲਦਾ, ਹੋ ਸਕਦਾ ਉਹ ਸਾਰੇ ਸਹਿਮਤ ਹੋ ਜਾਂਦੇ। ਉਹ ਬੇਨਤੀ ਸੁਣ ਲਓ ਨਾ, ਆਪਾਂ ਇਹ ਸੋਚਿਆ ਨਾ ਵੀ ਜਿਹੜੇ ਬੰਦਿਆਂ ਨੂੰ ਆਪਾਂ ਜਾਣਦੇ ਨੀ ਹੈਗੇ ਵੀ ਉਹਨਾਂ ਦੇ ਕਹਿਣ ਦੇ ਆਪਾਂ ਥਾਣੇ ਚ ਬੈਠੀਏ ਜਾ ਕੇ ਵੀ ਮੇਰੀ ਨੀਤ ਸੱਚੀ ਹੈ, ਜੇ ਉਹਨਾਂ ਦੀ ਨੀਤ ਸੱਚੀ ਹੈ ਫਿਰ ਉਹ ਇੱਥੇ ਹੀ ਆ ਜਾਂਦੇ ਵਿਚਾਰ ਕਰਨ, ਫਿਰ ਉਹ ਥਾਣੇ ਚ ਕਾਹਦੇ ਸੱਦਦੇ ਆਪਾਂ, ਸਮਝ ਗਏ? ਜੇ ਉਹਨਾਂ ਦੀ ਨੀਤ ਸੱਚੀ ਹੁੰਦੀ ਉਹ ਆ ਕੇ ਮੈਨੂੰ ਇਹ ਗੱਲ ਕੋਈ ਪੁੱਛ ਲੈਂਦੇ ਜੋ ਉਹਨਾਂ ਦੇ ਮਨ ਚ ਸੀ। ਚਲੋ ਜੀ, ਫਿਰ ਉੱਥੋਂ ਅਸੀਂ ਚੱਲ ਪਏ, ਰਸਤੇ ਚ ਫਿਰ ਸਾਨੂੰ ਇਹ ਬੰਦੇ ਮਿਲੇ ਤੇ ਇਹਨਾਂ ਨੇ ਸਾਡੇ ਮਗਰ ਗੱਡੀਆਂ ਲਾ ਲਈਆਂ, ਅਸੀਂ ਫਿਰ ਗੱਡੀ ਰੋਕ ਲਈ ਉੱਥੇ। ਜਲੰਧਰ ਰੋਡ ਆਦਮਪੁਰ ਵਿਖੇ ਇਸ ਨੂੰ ਘੇਰ ਲਿਆ ਗਿਆ। ਹਾਂ, ਉਹ ਫਿਰ ਸਾਡੇ ਮਗਰ ਲੱਗੇ ਸੀ ਨਾ। ਹਾਂ, ਤੇ ਅਸੀਂ ਅੱਗੇ ਤੁਰੇ ਆਏ, ਅਸੀਂ ਫਿਰ ਦੇਖਿਆ ਵੀ ਬੰਦੇ ਸਾਡੇ ਮਗਰ ਆ ਰਹੇ ਆ, ਫਿਰ ਅਸੀਂ ਗੱਡੀ ਰੋਕ ਲਈ ਉੱਥੇ। ਚਲੋ, ਸਾਨੂੰ ਇਹਨਾਂ ਨੇ ਘੇਰ ਹੀ ਲਿਆ, ਚਲੋ ਠੀਕ ਹੈ, ਇਹਨਾਂ ਦੀ ਘੇਰਨ ਤੇ ਅਸੀਂ ਗੱਡੀ ਰੋਕ ਲਈ। ਉੱਥੇ ਫਿਰ ਅਸੀਂ ਖਲੋ ਗਏ। ਫਿਰ ਇਹਨਾਂ ਦੇ ਬੰਦੇ ਕਹਿੰਦੇ ਬਾਬਾ ਜੀ ਆਪਾਂ ਵਿਚਾਰ ਕਰਨੀ ਹੈ ਵੀ ਆਪਣੀ ਕਿਹੜਾ ਕੋਈ ਲਾਗ ਡਾਟ, ਆਪਾਂ ਕਿਹਾ ਚਲੋ ਕੋਈ ਨਾ ਕਰ ਲਓ ਵਿਚਾਰ। ਉਦੋਂ ਫਿਰ ਆਹੀ ਉੱਥੇ ਗੱਲਬਾਤ ਹੋਈ ਸਾਰੀ। ਫਿਰ ਇਹ ਵਿਚਾਰ ਉਠਾਉਂਦੇ ਸੀਗੇ, ਆਪਾਂ ਕਿਹਾ ਵੀ ਵਿਚਾਰ ਤਾਂ ਆਪਣੇ ਰਲ ਨਹੀਂ ਸਕਦੇ। ਫਿਰ ਦਸਵਾਂ ਗ੍ਰੰਥ ਦੇ ਉੱਤੇ ਕੋਈ ਪੰਕਤੀ ਬੋਲਦੇ ਸੀ, ਆਪਾਂ ਕਿਹਾ ਜੀ ਅੱਧੀ ਕੌਮ ਇਸ ਗ੍ਰੰਥ ਨੂੰ ਮੰਨਦੀ ਅੱਧੀ ਨਹੀਂ ਮੰਨਦੀ, ਵੀ ਇਹ ਵੀ ਇੱਕ ਵਿਵਾਦਗ੍ਰਸਤ ਮਸਲਾ ਵਾ ਵੀ ਆਪਾਂ ਨਾ ਛੇੜੀਏ, ਵਿਦਵਾਨਾਂ ਦੇ ਬਹਿ ਕੇ ਪੰਥ ਨੇ ਫੈਸਲੇ ਕਰਨੇ ਸੀ, ਜਿਹੜਾ ਅੱਜ ਦਾ ਆਪਣਾ ਸਬਜੈਕਟ ਆਪਾਂ ਉਹ ਗੱਲ ਕਰਦੇ। ਤੁਸੀਂ ਜੀ ਉੱਥੇ ਗਏ, ਆਪਾਂ ਕਿਹਾ ਜੀ ਉਹਨਾਂ ਨੇ ਬੁਲਾ ਲਿਆ ਸੀ, ਚਲੋ ਉੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਸੀ, ਅੱਗੇ ਤੋਂ ਦੱਸੋ ਤੁਸੀਂ ਕੀ ਕਰੋਗੇ? ਆਪਾਂ ਕਿਹਾ ਜੀ ਕੋਈ ਨਾ ਵੀ ਅੱਗੇ ਤੋਂ ਜੇ ਉਹ ਪ੍ਰਕਾਸ਼ ਕਰਨਗੇ ਅਸੀਂ ਚਲੇ ਜਾਇਆ ਕਰਾਂਗੇ, ਹਾਂ ਜੇ ਉਹ ਨਾ ਕਰਨਗੇ ਅਸੀਂ ਨਾ ਜਾਇਆ ਕਰਾਂਗੇ, ਜੇ ਉਹਨਾਂ ਨੇ ਪ੍ਰਕਾਸ਼ ਕਰਨਾ ਹੋਊਗਾ ਫਿਰ ਆਪਾਂ ਸਾਰੇ ਬਹਿ ਕੇ ਗੁਰਮਤਾ ਕਰ ਲਾਂਗੇ। ਆਹ ਗੱਲ ਹੋਈ ਹੈ ਵੱਡੇ ਭਾਈ ਉੱਥੇ ਜੀ। ਪਰ ਕੁਛ ਮੇਰੇ ਮਨ ਦੇ ਵਿੱਚ ਵੀ ਸਵਾਲ ਆ ਰਹੇ ਨੇ, ਜਿਵੇਂ ਕਿ ਮੰਨ ਲਓ ਤੁਸੀਂ ਦੱਸਿਆ ਵੀ ਤੁਸੀਂ ਰਾੜਾ ਸਾਹਿਬ ਤੋਂ ਵੀ ਪੜ੍ਹੇ ਹੋ, ਤੁਸੀਂ ਕਾਸ਼ੀ ਪੜ੍ਹੇ ਨਿੱਕੇ ਹੁੰਦੇ? ਹਾਂ, ਨਿੱਕੇ ਹੁੰਦੇ ਤੁਸੀਂ ਰਹੇ ਹੋ, ਹਨਾ, ਤੇ ਤੁਸੀਂ ਦੂਸਰੀ ਗੱਲ ਦੱਸੀ ਹੈ ਵੀ ਤੁਸੀਂ ਕਾਸ਼ੀ ਤੋਂ ਵੀ ਵਿਦਿਆ ਗ੍ਰਹਿਣ ਕੀਤੀ ਹੈ, ਹਨਾ। ਚਲੋ ਮੈਂ ਕਹਿੰਦਾ ਵੀ ਵਿਦਿਆ ਕਿਤੇ ਵੀ ਤੁਸੀਂ ਗ੍ਰਹਿਣ ਕਰ ਸਕਦੇ ਹੋ ਪਰ ਆਪਣੇ ਧੁਰੇ ਨਾਲ ਉਹ ਨਹੀਂ ਟੁੱਟੀਦਾ ਹੁੰਦਾ, ਹਨਾ। ਪਰ ਸਵਾਲ ਮਨ ਦੇ ਵਿੱਚ ਦੋ ਤਿੰਨ ਆ ਰਹੇ ਵੀ ਗੁਰਬਾਣੀ ਦਾ ਬਚਨ ਪੜ੍ਹੀਏ ਤੇ ਗੁਰਬਾਣੀ ਦਾ ਪਾਵਨ ਬਚਨ ਹੈ ਦੁਬਿਧਾ ਨਾ ਪੜੋ, ਹਨਾ। ਜੇ ਤੁਸੀਂ ਮੰਨ ਲਓ ਤੁਸੀਂ ਇਹ ਗੱਲ ਕਹੀਏ ਵੀ ਦਸਮ ਗ੍ਰੰਥ ਨੂੰ ਨਹੀਂ ਮੰਨਦਾ, ਹਨਾ, ਪਰ ਜੇ ਮੰਨ ਲਓ ਗੋਰ ਮੜੀ ਮੱਟ ਭੂਲ ਨਾ ਮੰਨਿਆ ਆਪਾਂ ਇਹ ਛੱਡ ਦਈਏ ਤੇ ਆਪਾਂ ਗੁਰਬਾਣੀ ਦੇ ਵਿੱਚੋਂ ਲੈ ਲਈਏ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਵੀ ਪਾਵਨ ਬਚਨ ਹੈ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ ਮੜੇ ਮਸਾਣ ਨਾ ਜਾਈ। ਤੇ ਜੇ ਗੁਰਬਾਣੀ ਕਹਿੰਦੀ ਮੜੇ ਮਸਾਣ ਨਾ ਜਾਈ ਤੇ ਆਪਾਂ ਉੱਥੇ ਕੀਰਤਨ ਕਰਨ ਲਈ ਜਾਂਦੇ ਹਾਂ ਤੇ ਫਿਰ ਆਪਾਂ ਗੁਰਬਾਣੀ ਦਾ ਕੀ ਸੁਣਾਵਾਂਗੇ? ਇੱਥੇ ਥੋੜਾ ਜਿਹਾ ਵਿਵਾਦਿਤ ਮਸਲਾ ਬਣਦਾ। ਆਹੀ ਸ਼ੰਕਾ ਸੀ ਨਾ, ਬੇਨਤੀ ਸੁਣੋ, ਹੁਣ ਆਈ ਨਾ ਗੱਲ ਜੋ ਮੇਨ ਟੌਪਿਕ ਦੀ ਹੈ। ਦੇਖੋ ਉੱਥੇ ਜਾ ਕੇ ਪ੍ਰਚਾਰ ਕਰਨਾ, ਜਿਵੇਂ ਗੁਰੂ ਨਾਨਕ ਸਾਹਿਬ ਦੇਖੋ ਮੱਕੇ ਗਏ, ਹਰਿਦੁਆਰ ਗਏ, ਗੁਰੂ ਸਾਹਿਬ ਨੇ ਉੱਥੇ ਜਾ ਕੇ ਆਪਣੀ ਵਿਚਾਰਧਾਰਾ ਰੱਖੀ। ਮਹਾਰਾਜ ਨੇ ਇਹ ਥੋੜੀ ਕਹਿ ਦਿੱਤਾ ਵੀ ਮੈਂ ਮੱਕੇ ਦਾ ਹੱਜ ਕਰਨਾ ਹੈ ਜਾਂ ਮੈਂ ਗੰਗਾ ਚ ਨਹਾਉਣ ਵਾਸਤੇ ਆ, ਉਹਨਾਂ ਨੇ ਆਪਣੀ ਵਿਚਾਰਧਾਰਾ ਉੱਥੇ ਰੱਖੀ। ਇਸੇ ਤਰ੍ਹਾਂ ਜਦੋਂ ਉੱਥੇ ਮੈਂ ਗਿਆ ਅੰਕਲ, ਮੈਂ ਕਿਤੇ ਇਹ ਥੋੜੀ ਉੱਥੇ ਜਾ ਕੇ ਮੱਥਾ ਟੇਕਦਾ, ਜਗ੍ਹਾ ਜਿੱਥੇ ਉਹਨਾਂ ਦੀ ਬਣੀ ਹੋਊਗੀ ਤੇ ਪਰਲੇ ਪਾਸੇ, ਮੈਂ ਤਾਂ ਸਿੱਧਾ ਜਲ ਪਾਣੀ ਛੱਕ ਕੇ ਸਟੇਜ ਤੇ ਜਾ ਕੇ ਨਮਸਕਾਰ ਕਰਕੇ ਰਵਿਦਾਸ ਜੀ ਦੀ ਬਾਣੀ ਨੂੰ ਮੈਂ ਤਾਂ ਆਪਣਾ ਕੀਰਤਨ ਕੀਤਾ। ਫਿਰ ਮੈਂ ਆਪਣੇ ਕੀਰਤਨ ਚ ਉਹਨਾਂ ਲੋਕਾਂ ਨੂੰ ਇਹ ਥੋੜੀ ਕਹਿਤਾ ਵੀ ਭਾਈ ਇੱਥੇ ਤੁਸੀਂ ਮੱਥਾ ਟੇਕੋ, ਇੱਥੇ ਮੜੀਆਂ ਨੂੰ ਮੰਨੋ ਜਾਂ ਫਲਾਨਾ ਮੰਨੋ, ਮੈਂ ਤਾਂ ਵਿਚਾਰ ਵੀ ਰੱਖੀ। ਠੀਕ ਹੈ ਨਾ, ਇੱਥੇ ਫਰਕ ਪੈ ਜਾਂਦਾ ਨਾ ਵੱਡੇ ਭਾਜੀ। ਇੱਕ ਹੁੰਦਾ ਮਤਲਬ ਕਬਰ ਤੇ ਜਾਣਾ, ਜਾ ਕੇ ਉੱਥੇ ਮੱਥਾ ਟੇਕਣਾ, ਉੱਥੇ ਕੋਈ ਜੋ ਉਹਨੂੰ ਪੂਜਣਾ, ਹਾਂਜੀ ਉਹਦੇ ਹਿਸਾਬ ਨਾਲ ਚੱਲਣਾ। ਨਹੀਂ ਦੇਖੋ, ਦੋ ਚੀਜ਼ਾਂ ਨੂੰ, ਦੋ ਚੀਜ਼ਾਂ ਆ, ਮੜੀ ਮਸਾਣ, ਮੜੀਆਂ ਤੇ ਆਪਾਂ ਸੰਸਕਾਰ ਕਰਨ ਦੇ ਲਈ ਵੀ ਜਾਂਦੇ ਹਾਂ, ਹਨਾ, ਕਿਸੇ ਦਾ ਸੰਸਕਾਰ ਕਰਵਾਉਣ ਦੇ ਲਈ ਆਪਾਂ ਮੜੀਆਂ ਦੇ ਵਿੱਚ ਜਾਂਦੇ ਹਾਂ। ਜਾਣਾ ਗਲਤ ਨਹੀਂ ਹੁੰਦਾ, ਮੜੀ ਪੂਜਣਾ ਗਲਤ ਹੁੰਦਾ। ਹਾਂ, ਮੈਂ ਉੱਥੇ ਗਿਆ ਵਾਂ, ਮੈਂ ਪੂਜੀ ਨਹੀਂ ਹੈ। ਆਹ ਬੇਨਤੀ ਹੋ ਗਈ ਕਿ ਤੁਸੀਂ ਗੁਰੂ ਨਾਨਕ ਦਾ ਹੋਕਾ ਹੀ ਉੱਥੇ ਦੇ ਕੇ ਆਏ ਹੋ? ਹਾਂਜੀ, ਤੁਸੀਂ ਗੁਰੂ ਨਾਨਕ ਦੇ ਘਰ ਦਾ ਹੋਕਾ ਹੀ ਦੇ ਕੇ ਆਏ ਹੋ? ਹਾਂਜੀ ਹਾਂਜੀ ਹਾਂਜੀ, ਗੁਰੂ ਨਾਨਕ ਦੀ ਬੁੱਕਲ ਦਾ ਜ਼ਿਕਰ, ਗੁਰੂ ਨਾਨਕ ਦੇ ਵਿਹੜੇ ਦਾ ਜ਼ਿਕਰ ਹੈ। ਹਾਂਜੀ ਹਾਂਜੀ ਜੀ,
ਤੇ ਫਿਰ ਮਸਲਾ ਜਦੋਂ ਇੱਥੇ ਹੋਇਆ ਤੇ ਇੱਥੇ ਤੁਸੀਂ ਇਹ ਗੱਲਾਂ ਨਹੀਂ ਦੱਸੀਆਂ ਜੋ ਕਿਉਂਕਿ ਜਿਹੜੀ ਜਿੰਨੀ ਕੁ ਵੀਡੀਓ ਵਾਇਰਲ ਹੋਈ ਹੈ ਰੱਬ ਜਾਣੇ ਵੀ ਉਹ ਕੱਟ ਕੇ ਪੇਸ਼ ਕੀਤੀ ਗਈ ਕੀ ਹੋਇਆ, ਤੁਸੀਂ ਉਹਦੇ ਵਿੱਚ ਬਕਾਇਦਾ ਇਹ ਗੱਲਾਂ ਨਹੀਂ ਦੱਸੀਆਂ ਵੀ ਭਾਈ ਮੈਂ ਇਸ ਕਰਕੇ ਗਿਆ ਵਾਂ ਜਾਂ ਮੇਰੀ ਆਹ ਆ ਉੱਥੇ ਉਹਨਾਂ ਨੇ ਇੱਕ ਤੁੱਕ ਪਾਏ ਗਏ ਜਬ ਤੇ ਤੂੰ ਮੇਰੇ, ਤੁਸੀਂ ਕਿਹਾ ਮੈਂ ਨਹੀਂ ਮੰਨਦਾ ਉਹ ਬੇਨਤੀ ਸੁਣ ਨਾ ਹਾਂ ਕੱਟ ਕੇ ਪਾ ਦਿੱਤੀ ਜਾਂਦੀ ਉਹਦੀਆਂ ਗੱਲ ਨਾ ਦੇਖੋ ਪੂਰੀ ਗੱਲ ਵੱਡੇ ਭਾਜੀ ਤੁਸੀਂ ਪ੍ਰਚਾਰਕ ਹੋ ਪੂਰੀ ਗੱਲ ਸੁਣੀ ਦੀ ਆ ਹੁਣ ਤੁਸੀਂ ਮੈਨੂੰ ਸਵਾਲ ਪੁੱਛੋ ਬਈ ਕੀ ਜੀਵਨ ਸਿੰਘ ਜੀ ਹੁਣ ਤੁਸੀਂ ਸ਼ਰਾਬ ਪੀਂਦੇ ਹੋ ਹੁਣ ਪੀਂਦੇ ਹੋ ਤੁਸੀਂ ਮੈਨੂੰ ਆਹ ਗੱਲ ਪੁੱਛੋ ਹੁਣ ਮੈਂ ਜੇ ਇੱਥੇ ਹਾਂ ਕਹਿਣਾ ਤਾਂ ਵੀ ਗੱਲ ਉਲਟਾ ਜੇ ਮੈਂ ਨਾ ਕਹਿਣਾ ਜਿਵੇਂ ਕਹਿੰਦਾ ਨਹੀਂ ਫਿਰ ਇਹਦਾ ਮਤਲਬ ਮੈਂ ਪਹਿਲਾਂ ਪੀਂਦਾ ਸੀ ਫਿਰ ਮੈਨੂੰ ਗੱਲ ਤਾਂ ਪੂਰੀ ਦੱਸਣੀ ਪਊਗਾ ਨਾ ਤੁਸੀਂ ਕਹੋ ਵੀ ਜੀਵਨ ਸਿੰਘ ਤੁਸੀਂ ਸ਼ਰਾਬ ਪੀਂਦੇ ਹੋ ਮੈਂ ਫਿਰ ਗੱਲ ਤਾਂ ਪੂਰੀ ਕਰੂੰਗਾ ਨਾ ਮੈਂ ਕਹੂੰਗਾ ਜੀ ਤੁਹਾਨੂੰ ਕੌਣ ਕਹਿੰਦਾ ਮੈਨੂੰ ਤਾਂ ਪਤਾ ਨੀ ਮੈਂ ਤਾਂ ਕਦੇ ਪੀਤੀ ਹੋਈ ਨੀ ਨਾ ਮੈਂ ਪਹਿਲਾਂ ਪੀਂਦਾ ਸੀ ਨਾ ਮੈਂ ਹੁਣ ਪੀਣਾ ਜੇ ਤੁਸੀਂ ਕਹੋ ਵੀ ਕੱਲੀ ਹਾਂ ਜਾਂ ਨਾ ਤਾਂ ਜਵਾਬ ਦੇ ਦਿਓ ਐਂ ਨੀ ਗੱਲ ਹੁੰਦੀ ਹੁੰਦੀ ਉੱਥੇ ਉਹਨਾਂ ਨੇ ਪੰਗਤੀ ਬੋਲੀ ਮੈਂ ਉਹਨਾਂ ਨੂੰ ਕਿਹਾ ਜੀ ਇਹ ਪੰਗਤੀ ਦਸਮ ਬਾਣੀ ਦੀ ਠੀਕ ਹੈ ਤੇ ਮੈਂ ਉੱਥੇ ਇਹ ਨੀ ਉਹਨਾਂ ਨੂੰ ਕਹਿਤਾ ਵੀ ਮੈਂ ਮਤਲਬ ਇਹ ਬਾਣੀ ਨੂੰ ਨੀ ਮੰਨਦਾ ਉਹਨਾਂ ਨੇ ਉਨੀ ਕੁ ਗੱਲ ਕੱਟ ਕੇ ਪਾ ਦਿੱਤੀ ਮੈਂ ਉੱਥੇ ਇਹ ਗੱਲ ਆਖਦੀ ਮੈਂ ਕਿਹਾ ਵੀ ਐਂ ਨੀ ਮੈਂ ਮੰਨਦਾ ਤੇ ਜਿਹੜੀ ਗਾਹਾਂ ਵਾਲੀ ਵਿਚਾਰ ਉਹਨਾਂ ਨੇ ਪਾਈ ਹੋਈ ਨੀ ਮੈਂ ਉੱਥੇ ਗਾਹਾਂ ਇਹ ਵੀ ਆਖਿਆ ਵੀ ਇਹ ਪੰਥ ਦੇ ਵੱਡੇ ਮਸਲੇ ਦੇ ਇੱਥੇ ਸਮੁੱਚਿਆ ਪੰਥ ਇਕੱਠਾ ਹੋਊਗਾ ਹਜੇ ਪੰਥ ਦੇ ਵਿੱਚ ਵਾਦ ਵਿਵਾਦ ਆ ਆਪਾਂ ਇਹਨਾਂ ਚੀਜ਼ਾਂ ਨੂੰ ਨਾ ਛੇੜੀ ਠੀਕ ਹੈ ਨਾ ਜਦੋਂ ਆਪਾਂ ਇਕੱਲੀ ਉਨੀ ਗੱਲ ਕੱਟ ਕੇ ਪਾ ਦੇਣੀ ਹੈ ਫਿਰ ਤਾਂ ਅਰਥ ਦਾ ਅਨਰਥ ਬਣ ਜਾਣਾ ਜਾਂ ਤਾਂ ਪੂਰੀ ਕੌਣ ਕੱਟ ਕੇ ਆਹ ਗੱਲ ਆ ਉਹਦੇ ਵਿੱਚ ਵੀ ਗੱਲ ਨੂੰ ਘੁਮਾ ਕੇ ਨੀ ਨਾ ਪੇਸ਼ ਕਰਨਾ ਚਾਹੀਦਾ ਹੁਣ ਜਿਵੇਂ ਮੜੀਆਂ ਤੇ ਜਾਣ ਦੀ ਗੱਲ ਆਪ ਜੀ ਸਮਝ ਗਏ ਵੀ ਆਪਾਂ ਸਤਿਕਾਰ ਕਰਨ ਵਾਸਤੇ ਮੜੀਆਂ ਚ ਜਾਂਦੇ ਹਾਂ ਸਾਰੇ ਜਾਂਦੇ ਹਾਂ ਪਰ ਉਹ ਜਾਣਾ ਹੋਰ ਹੈ ਇੱਕ ਉੱਥੇ ਜਾ ਕੇ ਪੂਜਣਾ ਉਹ ਗੱਲ ਹੋਰ ਹੈ ਇਸੇ ਤਰ੍ਹਾਂ ਹੁਣ ਆਹ ਗੱਲ ਜਿਹੜੀ ਆ ਇਵੇਂ ਕਹਿ ਦੇਣੀ ਵੀ ਮਤਲਬ ਇਹ ਪੰਕਤੀ ਮੈਂ ਗੁਰਬਾਣੀ ਨੂੰ ਮੰਨਦਾ ਵੀ ਮੈਂ ਇਸ ਪੰਕਤੀ ਨੂੰ ਨਹੀਂ ਮੰਨਦਾ ਠੀਕ ਹੈ ਨਾ ਇਹ ਗੱਲ ਨੂੰ ਐਂ ਲੋਕ ਘੁਮਾ ਦਿੰਦੇ ਆ ਥੋੜ੍ਹਾ ਜਿਹਾ ਦੂਸਰੀ ਜਾਣਕਾਰੀ ਇਹ ਦਿਓ ਕਿ ਜਿਵੇਂ ਹੁਣ ਪੋਸਟ ਵਿੱਚ ਵੀਰਾਂ ਨੇ ਕਿਹਾ ਤੇ ਤੁਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਧਰਮ ਛੱਡ ਦਿਆਂਗਾ ਮੇਰੇ ਖਿਆਲ ਦੇ ਵਿੱਚ ਮਨਮਤ ਛੱਡਣੀ ਸੀ ਕਿ ਧਰਮ ਛੱਡ ਦੇਣਾ ਸੀ ਨਹੀਂ ਵੀਰ ਜੀ ਇਹ ਵੀ ਗੱਲ ਅਧੂਰੀ ਆਈ ਆਪ ਜੀ ਦੀ ਉਹੀ ਗੱਲ ਫੇਰ ਆ ਗਈ ਘੁਮਾ ਕੇ ਖੱਟੀ ਥੋੜੀ ਜਿਹੀ ਗੱਲ ਉੱਥੇ ਫਿਰ ਉਹ ਬੰਦੇ ਇਹ ਗੱਲ ਕਹਿਣ ਲੱਗ ਗਏ ਵੀ ਬਾਬਾ ਜੀ ਤੁਸੀਂ ਪੰਥ ਦੀ ਹਸਤੀ ਹੋ ਅਸੀਂ ਤੁਹਾਨੂੰ ਸੁਣਦੇ ਹਾਂ ਠੀਕ ਹੈ ਨਾ ਅਸੀਂ ਤਾਂ ਤੋਂ ਬਥੇਰੀ ਆਸ ਰੱਖਦੇ ਤੁਸੀਂ ਖੁਦ ਪ੍ਰਚਾਰ ਕੋ ਵੀ ਸਿੱਖੀ ਤਾਂ ਪਹਿਲਾਂ ਹੀ ਕੱਟਦੀ ਜਾਂਦੀ ਹੈ ਠੀਕ ਹੈ ਲੋਕ ਤਾਂ ਪਹਿਲੇ ਸਿੱਖੀ ਨੂੰ ਛੱਡ ਰਹੇ ਆ ਉਲਟਾ ਤੁਹਾਡੇ ਅੱਡ ਕੇ ਪ੍ਰਚਾਰਕ ਨੇ ਜਿਹੜੇ ਉਹ ਖੁਦ ਮਨਮਤ ਕਰਦੇ ਆ ਵੀ ਫਿਰ ਸਿੱਖੀ ਦਾ ਕੀ ਬਣੂਗਾ ਮੈਂ ਕਿਹਾ ਸਿੱਖੀ ਇਹਨਾਂ ਗੱਲਾਂ ਤੋਂ ਕੱਟਦੀ ਹੈ ਜਦੋਂ ਮੇਰੇ ਵਰਗੇ ਪ੍ਰਚਾਰਕਾਂ ਦਾ ਆਹ ਹਾਲ ਆ ਠੀਕ ਹੈ ਤੁਸੀਂ ਮੇਰੀ ਕੋਈ ਵਿਚਾਰਧਾਰਾ ਨੀ ਸੁਣੀ ਤੁਹਾਨੂੰ ਮੇਰੀ ਕੋਈ ਪੜ੍ਹਾਈ ਨਾ ਮਤਲਬ ਨੀ ਮੇਰੇ ਕਿਸੇ ਗਿਆਨ ਨਾ ਮਤਲਬ ਨੀ ਸਿਰਫ ਇੱਕ ਇੰਨੀ ਗੱਲ ਚੱਕ ਕੇ ਮੈਨੂੰ ਤੁਸੀਂ ਚਰਾਹੇ ਚ ਘੇਰ ਲਿਆ ਜਦੋਂ ਮੇਰਾ ਆਹ ਹਾਲ ਆ ਤੇ ਆਮ ਸਿੱਖਾਂ ਦਾ ਕੀ ਹਾਲ ਹੋਊਗਾ ਲੋਕ ਤਾਂ ਧਰਮ ਛੱਡਦੇ ਜਾਂਦੇ ਆ ਦੁਖੀ ਹੋਏ ਖਬਰ ਅਸੀਂ ਵੀ ਛੱਡ ਦਈਏ ਆਹ ਗੱਲ ਆ ਉਹਦੇ ਵਿੱਚ ਅੱਛਾ ਆਹ ਗੱਲ ਕੀਤੀ ਸੀ ਹਾਂ ਵੀ ਜਦੋਂ ਆਪਾਂ ਕਿਸੇ ਨੂੰ ਪਰੇਸ਼ਾਨ ਹੀ ਕਰੀ ਜਾਵਾਂਗੇ ਸਾਡੇ ਸਿੱਖ ਧਰਮ ਦੇ ਵਿੱਚ ਕਿੰਨੇ ਗਰੁੱਪ ਨੇ ਜਿਹੜੇ ਅਲੱਗ ਹੋ ਗਏ ਠੀਕ ਹੈ ਹੁਣ ਚਲੋ ਇਹ ਆਪਣਾ ਵੱਖਰਾ ਮੈਟਰ ਆ ਕਦੇ ਆਪਾਂ ਵਿਚਾਰਾਂਗੇ ਆਪ ਜੀ ਵੀ ਪ੍ਰਚਾਰਕ ਹੋ ਸਾਤੋਂ ਵੀ ਸਾਨੂੰ ਬਹੁਤ ਕੁਛ ਮਿਲੂਗਾ ਜਿੰਨਾ ਕਿ ਅਸੀਂ ਵਿਚਰੇ ਹਾਂ ਸਾਤੋਂ ਵੀ ਕਿੰਨੇ ਫਿਰ ਕੇ ਸਾਤੋਂ ਦੂਰ ਹੋ ਗਏ ਜਿਹੜੇ ਸਾਡਾ ਹੀ ਅੰਗ ਨੇ ਉਹ ਸਿੱਖ ਹੀ ਨੇ ਪਾਗੀ ਬੰਨਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਕਿੰਨੇ ਫਿਰ ਕੇ ਤੁਹਾਨੂੰ ਬਣਾ ਲਈ ਵੀ ਭਾਈ ਉਹ ਤਾਂ ਫਿਰ ਜਦੋਂ ਆਪਾਂ ਕਿਸੇ ਨੂੰ ਦੁਖੀ ਕਰੀ ਜਾਂਦੇ ਹਾਂ ਕਰੀ ਜਾਂਦੇ ਫਿਰ ਤਾਂ ਲੋਕ ਧਰਮ ਤੋਂ ਪਾਸੇ ਹੁੰਦੇ ਆ ਵੀ ਜਦੋਂ ਸਾਡੇ ਵਰਗੇ ਪ੍ਰਚਾਰਕ ਸੇਫ ਨਹੀਂ ਹੈਗੇ ਆਮ ਬੰਦਾ ਕੀ ਕਰੂਗਾ ਜੀ ਪਰ ਮੈਂ ਆਸ ਕਰਾਂਗਾ ਬਾਬਾ ਜੀ ਦੇਖੋ ਤੁਸੀਂ ਸਿਆਣੇ ਹੋ ਬਚਪਨ ਤੋਂ ਪ੍ਰਚਾਰ ਕਰ ਰਹੇ ਹੋ ਮੈਂ ਤੁਹਾਡੇ ਤੋਂ ਇੱਕ ਚੰਗੀ ਆਸ ਕਰਕੇ ਤੁਹਾਨੂੰ ਫੋਨ ਲਾਇਆ ਕਿ ਯਤਨ ਅੱਗੇ ਤੋਂ ਕਰਨਾ ਵੀ ਅਸੀਂ ਮਨਮਤ ਛੱਡਣੀ ਹੈ ਅਸੀਂ ਧਰਮ ਨਹੀਂ ਛੱਡਣਾ ਵੈਸੇ ਵੀ ਜਿਹੜਾ ਧਰਮ ਹੁੰਦਾ ਨਾ ਧਰਮ ਤੇ ਇੱਕ ਨੈਤਿਕਤਾ ਇੱਕ ਉਹ ਫਰਜ਼ ਹੁੰਦੇ ਨੇ ਜੇ ਅਸੀਂ ਉਹੀ ਛੱਡ ਦਿੱਤੇ ਤੇ ਮੇਰੇ ਖਿਆਲ ਦੇ ਵਿੱਚ ਧਰਮ ਛੱਡਣਾ ਮੀਨਸ ਇਨਸਾਨੀਅਤ ਤੋਂ ਨਾਤਾ ਤੋੜ ਦੇਣਾ ਹਨਾ ਹਾਂ ਆ ਗਈ ਨਾ ਗੱਲ ਫਿਰ ਹੋਰ ਆਪ ਜੀ ਬਹੁਤ ਛੇਤੀ ਸਮਝੀ ਗੱਲ ਸਾਰੀ ਬਈ ਮਤਲਬ ਪਹਿਲੀ ਤਾਂ ਗੱਲ ਚਲੋ ਧਰਮ ਤੋਂ ਦੂਰ ਆਪਾਂ ਜਾਣਾ ਹੀ ਕਿਉਂ ਆ ਉਹ ਤਾਂ ਕੋਈ ਪਿਛਲੇ ਜਨਮਾਂ ਦੀ ਕਮਾਈ ਆ ਅਸੀਂ ਸਾਰਿਆਂ ਧਰਮਾਂ 'ਚ ਵਿਚਰ ਕੇ ਸਾਰਿਆਂ ਤੋਂ ਵਿਦਿਆ ਪੜ੍ਹ ਕੇ ਅਸੀਂ ਸਿੱਖੀ ਸਰੂਪ 'ਚ ਆ ਸਾਡਾ ਪੁੰਨ ਕਰਮ ਆ ਉਹ ਤਾਂ ਚਲੋ ਆਪਾਂ ਗੱਲ ਨਹੀਂ ਕਰਦੇ ਉਹ ਤਾਂ ਚਲੋ ਕਿਸੇ ਸਮੇਂ ਜਦੋਂ ਲੋਕ ਨਹੀਂ ਹਟਦੇ ਫਿਰ ਜਵਾਬ ਦੇਣਾ ਹੀ ਹੁੰਦਾ ਉਹ ਤਾਂ ਜਦੋਂ ਆਪਾਂ ਘਰ 'ਚ ਆਪਣੇ ਬੱਚੇ ਨੂੰ ਦੁਖੀ ਕਰੀ ਜੇ ਕਰੀ ਜੇ ਉਹਨੇ ਵੀ ਇਹੀ ਕਹਿਣਾ ਮੈਂ ਘਰ ਛੱਡ ਕੇ ਚਲੇ ਜਾਊਂਗਾ ਉਹ ਤਾਂ ਇੱਕ ਆਹ ਪੱਖ ਤੋਂ ਤੁਸੀਂ ਗੱਲ ਨੂੰ ਲੈਣਾ ਹੁੰਦਾ ਜੀ ਹਾਂ ਚਲੋ ਬਹੁਤ ਬਹੁਤ ਤੁਹਾਡਾ ਧੰਨਵਾਦ ਪਰ ਆਪਾਂ ਜਿਵੇਂ ਇੱਕ ਪ੍ਰਚਾਰਕ ਹੁੰਦੇ ਆ ਨਾ ਬਾਬਾ ਜੀ ਬੁਲਾਰੇ ਹੁੰਦੇ ਆ ਆਪਣੇ ਤੇ ਨਾ ਆਮ ਸਿੱਖ ਤੋਂ ਥੋੜੀ ਜ਼ਿੰਮੇਵਾਰੀ ਵੱਧ ਹੋ ਜਾਂਦੀ ਆ ਇੱਕ ਬੇਨਤੀ ਸਾਡੀ ਸੁਣੋ ਹਾਂਜੀ ਵੱਡੇ ਹੋ ਸਾਤੋਂ ਜੀ ਜ਼ਿਆਦਾ ਵਿਚਰੇ ਹੋ ਆਪਾਂ ਸਾਰੇ ਜਿੰਨੇ ਪ੍ਰਚਾਰਕ ਭਾਈ ਆ
ਤੁਹਾਡੇ ਮਾਧਿਅਮ ਦੁਆਰਾ ਮੈਂ ਬੇਨਤੀ ਕਰਦਾ ਆਪ ਜੀ ਨੂੰ ਬਈ ਆਪਾਂ ਜਿੱਥੇ ਜਾਂਦੇ ਹਾਂ ਚਲੋ ਠੀਕ ਹੈ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ ਉਹ ਤਾਂ ਬਹੁਤ ਵਧੀਆ ਪਰ ਜੇ ਤੁਸੀਂ ਥੋੜਾ ਜਿਹਾ ਹੋਰ ਅੱਗੇ ਨੂੰ ਜਾ ਕੇ ਦੇਖੋ ਬੜੀਆਂ ਜਗ੍ਹਾ ਇਹੋ ਜਿਹੀਆਂ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਨੂੰ ਲੋਕ ਨਹੀਂ ਜਾਣਦੇ ਉਹ ਸਤਿਕਾਰ ਨਹੀਂ ਬਣ ਸਕਦਾ ਪਰ ਉਹ ਚਾਹੁੰਦੇ ਨੇ ਰਾਜਸਥਾਨ ਦੇ ਵਿੱਚ ਅਸੀਂ ਮਖੂ ਭਾਅ ਜੀ ਨੂੰ ਸੁਣਨਾ ਫਿਰ ਉੱਥੇ ਆਪਾਂ ਕੀ ਕਰੀਏ ਤੁਸੀਂ ਹੁਣ ਮੇਰੇ ਤੇ ਇੱਕ ਸਵਾਲ ਖੜਾ ਕਰ ਦਿੱਤਾ ਇਸ ਕਰਕੇ ਮੈਨੂੰ ਰਿਪਲਾਈ ਦੇਣਾ ਪੈਣਾ ਮੈਨੂੰ ਅਜੇ ਤੱਕ ਚੇਤੇ ਹੈ ਕਿ ਮੇਰੇ ਖਿਆਲ ਦੇ ਵਿੱਚ ਸ਼ਾਇਦ ਸਰਸੇ ਦੇ ਲਾਗੇ ਕੋਈ ਜਗ੍ਹਾ ਸੀ ਕਿ ਪਤਾ ਨਹੀਂ ਕਿੱਥੇ ਹੈ ਨਾ ਮੇਰੇ ਹੁਣ ਕਲੀਅਰ ਨਹੀਂ ਕਿਉਂਕਿ ਗੱਲ ਕਾਫੀ ਪੁਰਾਣੀ ਆ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਫੋਟੋ ਰੱਖਦੇ ਸੀ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ ਕਰਦੇ ਤੇ ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ ਇਸ ਤਰੀਕੇ ਨਾਲ ਪੜ੍ਹਦੇ ਸੀ ਮੈਨੂੰ ਉਹਨਾਂ ਵੀਰਾਂ ਨੇ ਚੇਤੇ ਕੀਤਾ ਕਹਿੰਦੇ ਵੀ ਤੁਸੀਂ ਇੱਥੇ ਸਾਨੂੰ ਪਤਾ ਲੱਗਿਆ ਵੀ ਆਏ ਹੋਏ ਹੋ ਤੇ ਸਾਨੂੰ ਵੀ ਇੱਕ ਪ੍ਰੋਗਰਾਮ ਦੇ ਦਿਓ ਮੈਂ ਕਿਹਾ ਹਾਂਜੀ ਹਾਜ਼ਰ ਹਾਂ ਜੀ ਮੈਨੂੰ ਕਿਸੇ ਵੀਰ ਨੇ ਹੌਲੀ ਜਿਹੇ ਕੰਨ 'ਚ ਕਹਿਤਾ ਕਹਿੰਦੇ ਉੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਮੈਂ ਕਿਹਾ ਫਿਰ ਪ੍ਰਕਾਸ਼ ਕਾਹਦਾ ਆ ਕਹਿੰਦੇ ਮੰਨਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਨੇ ਪਰ ਬਾਣੀ ਦਾ ਪ੍ਰਕਾਸ਼ ਨਹੀਂ ਕਰਦੇ ਹਾਂਜੀ ਹਾਂਜੀ ਇੱਕ ਪਲ ਲਈ ਮੈਂ ਕਹਿ ਦਿੱਤਾ ਮੈਂ ਕਿਹਾ ਜੀ ਮੈਂ ਨਹੀਂ ਜਾਵਾਂਗਾ ਪਰ ਦੂਸਰੇ ਮੇਰੇ ਮਨ ਦੇ ਵਿੱਚ ਖਿਆਲ ਆਇਆ ਮੈਂ ਕਿਹਾ ਵੀ ਮੈਨੂੰ ਸਗੋਂ ਜਾਣਾ ਚਾਹੀਦਾ ਦੱਸਣਾ ਚਾਹੀਦਾ ਜੇ ਅੱਜ ਇੱਥੇ ਮੈਂ ਨਾ ਗਿਆ ਹੈ ਨਾ ਤੇ ਕੋਈ ਹੋਰ ਚਲਾ ਗਿਆ ਹੋ ਸਕਦਾ ਗੁਮਰਾਹ ਕਰ ਦੇਵੇ ਮੈਂ ਕਿਹਾ ਮੈਨੂੰ ਜਾਣਾ ਚਾਹੀਦਾ ਜੇ ਗੱਲ ਗੁਰੂ ਨਾਨਕ ਨੂੰ ਮੰਨਦੇ ਨੇ ਸਵਾਲ ਹੈ ਗੁਰੂ ਨਾਨਕ ਨੂੰ ਮੰਨਦੇ ਨੇ ਪਰ ਮਹਾਰਾਜ ਦਾ ਪ੍ਰਕਾਸ਼ ਨਹੀਂ ਕਰਦੇ ਮੈਂ ਸਪੈਸ਼ਲ ਉੱਥੇ ਗਿਆ ਜੀ ਤੇ ਸਪੈਸ਼ਲ ਉੱਥੇ ਜਾ ਕੇ ਉਹਨਾਂ ਵੀਰਾਂ ਦੇ ਵਿੱਚ ਸਾਰੀ ਗੱਲਬਾਤ ਕੀਤੀ ਉਹਨਾਂ ਨੂੰ ਗੁਰੂ ਨਾਨਕ ਵਿਚਾਰਧਾਰਾ ਦੱਸਿਆ ਤੇ ਫਿਰ ਮੈਂ ਇਹ ਦੱਸਿਆ ਮੈਂ ਕਿਹਾ ਵੀ ਜਿਹੜੀ ਵਿਚਾਰਧਾਰਾ ਦੀ ਮੈਂ ਗੱਲ ਕੀਤੀ ਹੈ ਤੁਸੀਂ ਪ੍ਰਭਾਵਿਤ ਹੋਏ ਹੋ ਇਹਦਾ ਸੋਮਾ ਕੀ ਹੈ ਇਹਦਾ ਸੋਮਾ ਗੁਰੂ ਗ੍ਰੰਥ ਸਾਹਿਬ ਜੀ ਹੈ ਜਿਹਦਾ ਤੁਸੀਂ ਪ੍ਰਕਾਸ਼ ਨਹੀਂ ਕਰਦੇ ਮੈਂ ਤਾਂ ਕਿੰਨਾ ਚੰਗਾ ਹੋਵੇ ਤੁਸੀਂ ਮਹਾਰਾਜ ਦਾ ਪ੍ਰਕਾਸ਼ ਕਰੋ ਸੇਵਾ ਸੰਭਾਲ ਕਰੋ ਬਾਣੀ ਪੜ੍ਹੋ ਬਾਣੀ ਨੂੰ ਸਮਝੋ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਅੱਜ ਕਹਿ ਕੇ ਚੱਲਿਆ ਮਾਨਾ ਇਹ ਮੇਰੀਆਂ ਨਹੀਂ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਵਿਚਾਰਧਾਰਾ ਹੈ ਤੇ ਇਹ ਤੁਹਾਨੂੰ ਉੱਥੋਂ ਮਿਲ ਜਾਏਗੀ ਹੈ ਨਾ ਚਲੋ ਪ੍ਰਕਾਸ਼ ਕੀਤਾ ਜਾਂ ਨਹੀਂ ਕੀਤਾ ਪਰ ਮੈਂ ਆਪਣਾ ਯਤਨ ਉੱਥੇ ਕਰਕੇ ਆਇਆ ਸੋ ਕਹਿਣ ਤੋਂ ਭਾਵ ਆ ਕਿ ਆਪਾਂ ਦੇਖੋ ਵੱਡੇ ਭਾਜੀ ਇਹ ਗੱਲ ਆ ਗਈ ਵੀ ਮਤਲਬ ਆਪ ਜੀ ਨੂੰ ਵੀ ਜਾਣਾ ਪੈਂਦਾ ਨਾ ਜਿੱਥੇ ਲੋਕ ਮੰਨਦੇ ਗੁਰੂ ਗ੍ਰੰਥ ਸਾਹਿਬ ਨੂੰ ਪਰ ਉੱਥੇ ਪ੍ਰਕਾਸ਼ ਨਹੀਂ ਹੁੰਦਾ ਫਿਰ ਆਪਾਂ ਆਪਣੀ ਵਿਚਾਰਧਾਰਾ ਤਾਂ ਆਪਾਂ ਗੁਰਬਾਣੀ ਵੀ ਰੱਖਦੇ ਹਾਂ ਆਪ ਜੀ ਵੀ ਜਾਂਦੇ ਹੋ ਤੇ ਫਿਰ ਮੈਂ ਵੀ ਉੱਥੇ ਚੱਲਿਆ ਗਿਆ ਤੇ ਫਿਰ ਇੱਥੇ ਕੀ ਹੋ ਗਿਆ ਨਹੀਂ ਦੋ ਚੀਜ਼ਾਂ ਦੇ ਵਿੱਚ ਗੱਲ ਆ ਨਾ ਫਿਰ ਦੋ ਚੀਜ਼ਾਂ ਦੇ ਵਿੱਚ ਅੰਤਰ ਹੈ ਤੁਸੀਂ ਮੈਨੂੰ ਉਹਨਾਂ ਵਿੱਚ ਫਸਾਓ ਗੱਲ ਫਿਰ ਇੱਕ ਵਾਰੀ ਸਮਝ ਲਓ ਗੱਲ ਫਿਰ ਇੱਕ ਵਾਰੀ ਸਮਝ ਲਓ ਮੈਂ ਤੇ ਗੁਰੂ ਨਾਨਕ ਦੇ ਘਰ ਦਾ ਪ੍ਰਚਾਰਕ ਹਾਂ ਮੈਂ ਉੱਥੇ ਹੋਕਾ ਦਿੱਤਾ ਉਹਨਾਂ ਨੂੰ ਬਕਾਇਦਾ ਦੱਸਿਆ ਵੀ ਭਾਈ ਪਿਆਰਿਓ ਹਾਂਜੀ ਸੁਣੋ ਮੈਂ ਹਰਿਦੁਆਰ ਦੇ ਵਿੱਚ ਰਿਹਾ ਮੈਂ ਉੱਥੇ ਪੜ੍ਹਿਆ ਮੈਂ ਹੁਣ ਵੀ ਜ਼ਿਆਦਾ ਉੱਧਰ ਹੀ ਰਹਿੰਦਾ ਜਿੱਥੇ ਸੰਗਤ ਹਿੰਦੀ ਸਮਝਦੀ ਹੈ ਨਾ ਵੱਡੇ ਵੱਡੇ ਪੰਡਾਲ ਸਾਡੇ ਬਾਹਮਣ ਭਰਾਵਾਂ ਦੇ ਹੁੰਦੇ ਆ ਨਾ ਜਿੱਥੇ ਸਾਡੀ ਇੰਨੀ ਕਿਰਪਾ ਵਾ ਜਿੱਥੇ ਸ਼ੰਕਰਾਚਾਰੀਆ ਬੈਠੇ ਹੁੰਦੇ ਮੇਰਾ ਉੱਥੇ ਵੀ ਟਾਈਮ ਹੁੰਦਾ ਹਾਂ ਮੈਂ ਇੱਕ ਦੋ ਵਾਰੀ ਸੁਣਿਆ ਵੀ ਹੈ ਮੈਂ ਉੱਥੇ ਹਿੰਦੀ ਦੇ ਵਿੱਚ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਸੁਣਾਉਣਾ ਮੈਂ ਤੁਹਾਨੂੰ ਵੀਡੀਓ ਭੇਜੂਗਾ ਜੀ ਉਹਨਾਂ 'ਚ ਬਹਿ ਕੇ ਮੈਂ ਇਹ ਗੱਲ ਕਹਿਣਾ ਤੁਹਾਡੀ ਕਿਰਪਾ ਨਾਲ ਵੀ ਬਾਹਮਣ ਭਰਾਵੋ ਕਿਰਤ ਘਣ ਕਾਹਨੂੰ ਬਣਦੇ ਕਿਉਂ ਭੁੱਲ ਗਏ ਨੌਵੇਂ ਪਾਤਸ਼ਾਹ ਤੁਸੀਂ ਮੰਦਰਾਂ 'ਚ ਮਨਾਓ ਸ਼ਹੀਦੀ ਦਿਹਾੜਾ ਇਹ ਦਿਨ ਤੁਹਾਡਾ ਵਾ ਬਿਲਕੁਲ ਤੇ ਤਰ੍ਹਾਂ ਨਾ ਵੀ ਫਿਰ ਹੁਣ ਜੇ ਆਪਾਂ ਆਏ ਚੱਲ ਪੀਏ ਫਿਰ ਵੀ ਸੁਣੋ ਗੱਲ ਅਸੀਂ ਮਸਲਾ ਮੁਕਾਤਾ ਸੀਗਾ ਚਲੋ ਕੋਈ ਨਾ ਯਾਰ ਤੁਸੀਂ ਸਾਡੇ ਭਰਾ ਹੋ ਸਾਡੀ ਕੋਈ ਦੁਸ਼ਮਣੀ ਹੈ ਕਿਤੇ ਚੱਲ ਯਾਰ ਜੇ ਉੱਥੇ ਨਹੀਂ ਪ੍ਰਕਾਸ਼ ਹੋਊਗਾ ਜਾਂ ਮੈਂ ਨਹੀਂ ਜਾਂਦਾ ਹੋਰ ਦੱਸੋ ਮੈਂ ਤੂੰ ਲਿਖਾ ਲਓ ਕੀ ਲਿਖਾਉਣਾ ਜੀ ਸੁਣੋ ਗੱਲ ਆਏ ਨਾ ਬੇਟੀ ਗੱਲ ਅਸੀਂ ਜੀ ਚਲੋ ਬਾਬਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਪਰ ਮੈਂ ਇੱਕ ਆਪਦੇ ਛੋਟੇ ਭਰਾ ਤੋਂ ਕਿਉਂਕਿ ਮੈਨੂੰ ਲੱਗਦਾ ਤੁਸੀਂ ਮੇਰੇ ਤੋਂ ਛੋਟੇ ਹੋ ਪਰ ਮੈਂ ਇੱਕ ਆਸ ਰੱਖਦਾ ਵਾਂ ਹਾਂਜੀ ਇੱਕ ਆਸ ਰੱਖਦਾ ਵਾਂ ਕਿਉਂਕਿ ਜਿਹੜੇ ਵੀਰ ਆਏ ਸੀ ਉਹਨਾਂ ਦੀ ਵੀ ਅਸੀਂ ਭਾਵਨਾਵਾਂ ਦਾ ਖਿਆਲ ਰੱਖਣਾ ਹੈ ਤੇ ਤੁਸੀਂ ਜਿਸ ਐਂਗਲ ਤੋਂ ਗਏ ਸੀ ਮੈਂ ਉਸ ਭਾਵਨਾ ਦਾ ਵੀ ਖਿਆਲ ਰੱਖਣਾ ਹੈ ਨਾ ਮੈਂ ਦੋਵਾਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ ਤੇ ਮੈਂ ਚਾਹੁੰਦਾ ਵੀ ਮਸਲਾ ਹੱਲ ਹੋ ਜਾਵੇ ਕਿਉਂਕਿ ਉਹਨਾਂ ਦੀ ਵੀ ਨੀਅਤ ਮਾੜੀ ਨਹੀਂ ਉਹ ਵੀ ਚਾਹੁੰਦੇ ਨੇ ਵੀ ਜੇ ਅਕਾਲ ਤਖ਼ਤ ਸਾਹਿਬ ਤੋਂ ਕੋਈ ਐਸਾ ਹੁਕਮਨਾਮਾ ਜਾਰੀ ਹੋਇਆ ਜਾਂ ਗੁਰਬਾਣੀ ਦੇ ਵਿੱਚ ਹੈ ਤੇ ਸਾਡੇ ਪ੍ਰਚਾਰਕਾਂ ਨੂੰ ਨਹੀਂ ਜਾਣਾ ਚਾਹੀਦਾ ਹਨਾ ਪਰ ਜੇ ਪ੍ਰਚਾਰਕ ਗਿਆ ਤੇ ਉਹਨੇ ਦੱਸਿਆ ਵੀ ਮੈਂ ਚਾਹੁੰਦਾ ਵੀ ਉਹ ਲੋਕ ਕਿਤੇ ਟੁੱਟਦੇ ਟੁੱਟਦੇ ਜਮਾਂ ਨਾ ਟੁੱਟ ਜਾਣ ਮੈਂ ਉਹਨਾਂ ਨੂੰ ਦੁਬਾਰਾ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਛਾਤਰ ਛਾਇਆ ਹੇਠ ਲੈ ਕੇ ਆਵਾਂ ਹਨਾ ਹਾਂਜੀ ਹਾਂਜੀ ਠੀਕ ਹੈ ਜੀ ਮੈਂ ਦੋਹਾਂ ਦੀ ਭਾਵਨਾਵਾਂ ਦੀ ਕਦਰ ਕਰਦਾ ਪਰ ਆਸ ਕਰਦਾ ਵਾਂ ਅੱਗੇ ਤੋਂ ਆਪਾਂ ਵੀ ਯਤਨ ਕਰਨਾ ਬਈ ਜਿੱਥੇ ਕੋਈ ਦੇਖੋ ਇਹ ਨਹੀਂ ਮੈਂ ਕਹਿੰਦਾ ਵੀ ਜੇ ਮਹਾਰਾਜ ਦਾ ਪ੍ਰਕਾਸ਼ ਨਹੀਂ ਤੇ ਜਾਣੇ ਨਹੀਂ ਚਾਹੀਦਾ ਹਨਾ ਆਪਾਂ ਕਈ ਵਾਰੀ ਜਥੇਬੰਦਕ ਤੌਰ ਦੇ ਉੱਪਰ ਕੋਈ ਮੀਟਿੰਗ ਰੱਖਦੇ ਆ ਉੱਥੇ ਸਾਰੇ ਬੁਲਾਰੇ ਬੋਲਦੇ ਆ ਕੌਮ ਦੇ ਦਰਦਾਂ ਦੀ ਗੱਲ ਕਰਦੇ ਆ ਉੱਥੇ ਕਿਹੜਾ ਮਹਾਰਾਜ ਪ੍ਰਕਾਸ਼ ਹੁੰਦਾ ਹੈ ਨਾ ਕਈ ਵਾਰੀ ਆਪਾਂ ਉੱਥੇ ਵੀ ਮੀਟਿੰਗ ਕਰਦੇ ਹਾਂ ਉੱਥੇ ਆਪਣੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਸਾਰੇ ਬੁਲਾਰੇ ਬੋਲਦੇ ਨੇ ਗੱਲਾਂ ਗੁਰਬਾਣੀ ਦੀਆਂ ਹੁੰਦੀਆਂ ਪਰ ਮਹਾਰਾਜ ਦਾ ਪ੍ਰਕਾਸ਼ ਨਹੀਂ ਹੁੰਦਾ ਉੱਥੇ ਹੈ ਨਾ ਪਰ ਕਹਿਣ ਤੋਂ ਬਾਅਦ ਕਿਸੇ ਵਿਸ਼ੇਸ਼ ਤੌਰ ਦੇ ਉੱਪਰ ਮੜੀ ਮਸਾਣ ਦੇ ਉੱਪਰ ਜਾਣਾ ਇਹ ਥੋੜਾ ਜਿਹਾ ਗੁਰਮਤ ਦੇ ਮੁਤਾਬਕ ਜਿਹੜਾ ਠੀਕ ਨਹੀਂ ਹੈ
हाँ जी, वो देखो आपां तां इस भावना नाल गए आ ना, उत्थे भी हौली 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 संगत फिर लवे जी लगूगी। बिल्कुल बाबा जी, बहुत बहुत तुहाडा धन्नवाद ਤੇ ਆਸ ਕਰਦਾ ਮੈਂ ਅੱਗੇ ਤੋਂ ਆਪਾਂ ਸਾਰੇ ਰਲ ਮਿਲ ਕੇ ਗੁਰਮਤਿ ਦੇ ਪਹਿਰੇਦਾਰ ਬਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।